जलंधर दी सियासत दा फेर पख्या माहौल एक बारी फेर लग गया कांग्रेस दे दलित विरोधी होण दा पोस्टर। कौन ला रहा है इस तरह दे बार बार पोस्टर? किसने दिखाइया डॉक्टर भीमराव अंबेडकर जी नू कालियां झंडियां? आखिर कौन कर रहा बार बार कांग्रेस नू बदनाम करन दी कोशिश? जदों 1953 दे विच मेरे ख्याल दे विच डॉक्टर भीमराव अंबेडकर जी जलंधर बूटा मंडी विखे आए सी ते उत्थे इन्हां ने गो बैक दे नारे ला के ता विरोध किया। दलित समाज के हर वर्ग के मैं पैगंबर कहांगा डॉक्टर भीमराव अंबेडकर जी उन्हां दी 6/12/1956 मौत हुई सी। 6/12/1956 उन्हां दी मौत हुई तो पूरे भारत वर्ष के सोग की लहर सी। तो उदो मास्टर गुरबंता सिंह जी टी पार्टियां कर रहे थे साइंदा स्कूल दे विच। टी पार्टियां किहदे वल्लों कीतियां जा रही? जिहड़ी अज बीबी करमजीत कौर जिमनी चोण लड़ रही है जलंधर तो उन्होंने सहुरा साहब वालों मास्टर गुरबंता सिंह वालों। जो भी जो लिखे है बिल्कुल सही लिखे है। तो लगता है भी कांग्रेस जी है दलित विरोधी है इस तरह मानते हो? हाँ जी दलित विरोधी है जी बिल्कुल है। उन्होंने वरत्या जाता है जो वोटा लेनिया जे आ चीज़ा कुछ करनिया उदो दलित परिवार को इकट्ठा कर लेंगे। जो इन्हों सीटा मिल जाती है बड़ा रुतबा मिल जाता उदो दलित बेइज्जतियां करते हैं। दलितों का अपमान करने वाली कांग्रेस दलित विरोधी कांग्रेस इन्होंने गलों तो सहमत हो? ये दलित विरोधी तो सी है ये शुरू तो ही दलित विरोधी सी। इन्होंने एक गल कही है सौ सियाणा एको ही मत ते मूर्खां दी मत वखो वख ये जमात ही मूर्खां दी है। ये शुरू तो धक्का करते आए ने यूथ नाल भी ते कोलजा जिन्होंने वजीफे मार ले ने कांग्रेस ने। सत श्री अकाल वर्ल्ड पंजाबी डिजिटल दे नाल जुड़े हो तुसी। मेरा नाम है मोहित सोनी। इस वेले जलंधर दे विच मौजूद हाँ। सियासत पक चुकी है आने वाले दो दिन च जलंधर दे विच जिमनी चोणा होण जा रही हैं। सो वक् वक् सियासी पार्टियां अपनी अड्डी चोटी का जोर लगा रही ने। इस वेले जलंधर के बाबू जगजीवन राम चौंक के मौजूद आ जिथे बीते दिन ही असी दसिया सी कि एक पोस्टर लग्या सी जिसने काफ़ी जिहड़ी है वो घमासान सियासत दे विच मजा दिता सी। उस तरह अज एक फिर पोस्टर जिहड़ा है वो बाबू जगजीवन राम चौंक दे विच लग्या है। मेरे पिछे वो तस्वीर देख सकते हो पोस्टर देख सकते हो जिस दे विच लिखा गया है दलितों का अपमान करन वाली कांग्रेस दलित विरोधी कांग्रेस। जिस तरह पहला वाले पोस्टर के उत्ते लिखा सी दलित विरोधी कांग्रेस उस तरह एक बार फिर एक पोस्टर लग्या है जिस दे उत्ते साफ साफ अखरां दे विच कांग्रेस नू जिहड़ा दलित विरोधी कहा गया दस दें कि लिखा की है। एक बार कैमरामैन नू गुजारिश करांगे कि एक जरूर ये तस्वीर दिखा दिओ। पोस्टर की गल करिए लिखा गया है सियासी फायदे लई भीमराव अंबेडकर जी नू कालियां झंडियां विखा मास्टर गुरपंता सिंह ने पूरे दलित समाज नू कीता सी अपमानित। जिहदे एक पासे डॉक्टर भीमराव अंबेडकर की फोटो लाई गई है दूजे पासे मास्टर गुरबंता सिंह ते महरूम जिहड़े साबका MP संतोख सिंह दी फोटो लाई गई है। तो वड्डा सवाल है कि आखिर मास्टर गुरबंता सिंह कौन है? मास्टर गुरबंता सिंह महरूम सांसद चौधरी संतोख सिंह दे पिता जी ने। तो उन्होंने दस्या जा रहा है जिस तरह पोस्टर के उत्ते लिखा गया है कि उन्होंने डॉक्टर भीमराव अंबेडकर नूं मानित किया सी। लोक इस समुची गल ते की विचार रखते हो लोगों की राय लानी जिहड़ी है वो लाजमी बन जाती है। सो पोस्टर है एक बारी फिर जलंधर की सियासत पक्की है। एक बारी फिर पोस्टर लग्या है देखना होगा कि आने वाले इलेक्शन दे विच जिमनी चोण दे विच इस पोस्टर का किस तरह प्रभाव पैंदा है क्योंकि ये दूजा पोस्टर है जिहड़ा इन्हां जिमनी चोणां दे विच कार लग्या है। गलबात करते हैं लोगों के नाल कि आखिर लोग इस पोस्टर ते किस तरह सोचते हैं। भाई जी अज एक बारी फिर जलंधर की सियासत पक्की है। एक बारी फिर जिहड़ा पोस्टर है
ਉਹ ਚੌਂਕ ਵਿਚਕਾਰ ਲਾਇਆ ਗਿਆ ਹੈ। ਇਸ ਪੋਸਟਰ ਤੋਂ ਸਹਿਮਤ ਹੋ ਤੁਸੀਂ? ਦੇਖੋ ਜੀ, ਆ ਜੋ ਲਿਖਿਆ ਉੱਤੇ, ਸਿਆਸੀ ਫਾਇਦੇ ਲਈ ਭੀਮ ਰਾਓ ਅੰਬੇਡਕਰ ਜੀ ਨੂੰ ਕਾਲੀਆਂ ਝੰਡੀਆਂ ਦਿਖਾ ਕੇ ਮਾਸਟਰ ਗੁਰਵੰਤਾ ਸਿੰਘ ਨੇ ਪੂਰੇ ਦਲਿਤ ਸਮਾਜ ਨੂੰ ਕੀਤਾ ਸੀ ਅਪਮਾਨਿਤ। ਇਹ ਗੱਲ ਕਦੋਂ ਦੀ ਹੈ ਕਿ ਜਦੋਂ 1953 ਦੇ ਵਿੱਚ ਮੇਰੇ ਖਿਆਲ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਜਲੰਧਰ ਬੂਟਾ ਮੰਡੀ ਵਿਖੇ ਆਏ ਸੀ ਅਤੇ ਉੱਥੇ ਇਹਨਾਂ ਨੇ ਗੋ ਬੈਕ ਦੇ ਨਾਅਰੇ ਲਾ ਕੇ ਤਾਂ ਵਿਰੋਧ ਕੀਤਾ ਸੀ। ਉਹਦੇ ਨਾਲ ਹੀ ਇੱਕ ਜੁੜਦੀ ਗੱਲ ਹੋਰ ਕਿ ਜਦੋਂ ਭਾਰਤ ਵਰਸ਼ ਦੇ ਅਤੇ ਦਲਿਤ ਸਮਾਜ ਦੇ ਹਰ ਵਰਗ ਦੇ ਮੈਂ ਪੈਗੰਬਰ ਕਹਾਂਗਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ, ਉਹਨਾਂ ਦੀ 6/12/1956 ਦੇ ਵਿੱਚ ਮੌਤ ਹੋਈ ਸੀ। 6/12/1956 ਨੂੰ ਉਹਨਾਂ ਦੀ ਮੌਤ ਹੋਈ ਅਤੇ ਪੂਰੇ ਭਾਰਤ ਵਰਸ਼ ਦੇ ਵਿੱਚ ਸੋਗ ਦੀ ਲਹਿਰ ਸੀ। ਤਾਂ ਉਦੋਂ ਮਾਸਟਰ ਗੁਰਬੰਤਾ ਸਿੰਘ ਜੀ ਟੀ ਪਾਰਟੀਆਂ ਕਰ ਰਹੇ ਸੀ ਸਾਇੰਦਾ ਸਕੂਲ ਦੇ ਵਿੱਚ। ਕਿੱਡੀ ਵੱਡੀ ਸ਼ਰਮ ਵਾਲੀ ਗੱਲ ਸੀ ਕਿ ਸਾਡੇ ਭਾਰਤ ਵਰਸ਼ ਦੇ ਪੈਗੰਬਰ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਭਾਰਤ ਦਾ, ਤਾਂ ਉਹ ਅੱਜ ਸਾਨੂੰ ਅਲਵਿਦਾ ਕਹਿ ਕੇ ਜਾ ਰਹੇ ਨੇ। ਤਾਂ ਉਸੇ ਦਿਨ ਟੀ ਪਾਰਟੀਆਂ ਕੀਤੀਆਂ ਜਾ ਰਹੀਆਂ। ਟੀ ਪਾਰਟੀਆਂ ਕਿਹਦੇ ਵੱਲੋਂ ਕੀਤੀਆਂ ਜਾ ਰਹੀਆਂ? ਚੌਧਰੀ ਸੰਤੋਖ ਸਿੰਘ ਜਿਹੜੇ ਸਾਡੇ ਜਲੰਧਰ ਦੇ ਸਾਂਸਦ ਸਨ। ਟੀ ਪਾਰਟੀਆਂ ਕਿਹਦੇ ਵੱਲੋਂ ਕੀਤੀਆਂ ਜਾ ਰਹੀਆਂ? ਜਿਹੜੀ ਅੱਜ ਬੀਬੀ ਕਰਮਜੀਤ ਕੌਰ ਜਿਮਨੀ ਚੋਣ ਲੜ ਰਹੀ ਹੈ ਜਲੰਧਰ ਤੋਂ, ਉਹਨਾਂ ਦੇ ਸਹੁਰਾ ਸਾਹਿਬ ਵੱਲੋਂ, ਮਾਸਟਰ ਗੁਰਬੰਤਾ ਸਿੰਘ ਵੱਲੋਂ। ਇੱਕ ਇੱਥੇ ਹੋਰ ਗੱਲ ਮੈਂ ਕਰ ਦੇਣਾ ਚਾਹੁੰਦਾ ਕਿ ਕਾਂਗਰਸ ਸ਼ੁਰੂ ਤੋਂ ਦਲਿਤ ਸਮਾਜ ਦੇ ਵਿਰੋਧੀ ਰਹੀ ਹੈ। ਦਲਿਤ ਸਮਾਜ ਕੀ ਹਰ ਵਰਗ ਦੇ ਜਿਹੜਾ ਸਮਾਜ ਦੇ ਵਿਰੋਧ ਵਿੱਚ ਰਹੀ ਹੈ, ਤਾਂ ਇਹਨਾਂ ਨੇ ਵਿਰੋਧ ਹੀ ਕੀਤਾ, ਕੋਈ ਚੱਜ ਦਾ ਕੰਮ ਨਹੀਂ ਕੀਤਾ। ਅਤੇ ਨਾ ਇਹਨਾਂ ਨੇ ਦਲਿਤ ਸਮਾਜ ਨੂੰ ਉੱਤੇ ਚੁੱਕਣ ਦੀ ਕੋਸ਼ਿਸ਼ ਕੀਤੀ ਹੈ, ਨਾ ਦਲਿਤ ਸਮਾਜ ਨੂੰ ਵਿਦਿਆ ਪੱਖੋਂ ਉੱਤੇ ਚੁੱਕਿਆ, ਨਾ ਵਿਦਿਆ ਦਾ ਪੱਧਰ ਉੱਤੇ ਚੁੱਕਿਆ, ਨਾ ਕਾਰੋਬਾਰੀ ਪੱਖੋਂ ਇਹਨਾਂ ਨੇ ਉਹਦਾ ਪੱਧਰ ਉੱਤੇ ਚੁੱਕਿਆ। ਸਿਰਫ ਤੋਂ ਸਿਰਫ ਅੱਜ ਮੇਰੇ ਦੇਖਣ ਦੇ ਵਿੱਚ ਆ ਰਿਹਾ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਚੱਲ ਰਹੀ ਆ, ਤਾਂ ਉਹ ਇੱਕ ਜਿਹੜਾ ਨਾਰਾ ਹੁੰਦਾ ਸੀਗਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਕਿ ਪੜ੍ਹੋ ਜੁੜੋ ਅਤੇ ਸੰਘਰਸ਼ ਕਰੋ। ਉਸ ਨਾਰੇ 'ਤੇ ਕਿਸੇ ਵੀ ਪੁਰਾਣੀਆਂ ਪਾਰਟੀਆਂ ਨੇ ਪਹਿਰਾ ਨਹੀਂ ਦਿੱਤਾ। ਉਸ ਨਾਰੇ 'ਤੇ ਪਹਿਰਾ ਦੇ ਰਹੇ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਸ ਨਾਰੇ 'ਤੇ ਪਹਿਰਾ ਦੇ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਕਿਉਂਕਿ ਪੜ੍ਹੋ ਜੁੜੋ ਸੰਘਰਸ਼ ਕਰੋ। ਪੜ੍ਹਾਈ ਪੱਖੋਂ ਵੀ, ਪੜ੍ਹਾਈ ਦਾ ਪੱਧਰ ਵੀ ਉੱਤੇ ਚੁੱਕ ਰਹੇ ਨੇ। ਦਿੱਲੀ ਵਿੱਚ ਵੀ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਕੇਜਰੀਵਾਲ ਸਾਹਿਬ ਨੇ, ਪੰਜਾਬ ਦੇ ਵਿੱਚ ਵੀ ਪੰਜਾਬ ਦੇ ਮੁੱਖ ਮੰਤਰੀ ਪੜ੍ਹਾਈ ਦਾ ਪੱਧਰ ਉੱਚਾ ਚੁੱਕ ਰਹੇ ਨੇ, ਹਰ ਵਰਗ ਨੂੰ ਸਹੂਲਤਾਂ ਦੇ ਰਹੇ ਨੇ, ਖਾਸ ਕਰਕੇ ਦਲਿਤ ਵਰਗ ਨੂੰ ਉਹਨਾਂ ਨੂੰ ਸਹੂਲਤ ਦੇ ਰਹੇ ਨੇ। ਇਸ ਪੋਸਟਰ ਦੀ ਗੱਲ ਕਰੀਏ ਤਾਂ ਇਸ ਪੋਸਟਰ ਉੱਤੇ ਜਿਹੜੀ ਕੈਪਸ਼ਨ ਲਿਖੀ ਉਹਦੇ ਨਾਲ ਸਹਿਮਤ ਹੋ ਤੁਸੀਂ? ਦੇਖੋ ਬਿਲਕੁਲ ਸਹਿਮਤ ਹਾਂ ਜੀ, ਜਿਸ ਤਰ੍ਹਾਂ ਸਾਫ ਸਾਫ ਬਿਲਕੁਲ ਸੱਚਾਈ ਹੈ ਜੀ, ਇਹ ਸੱਚ ਹੈ। ਤਾਂ ਕਿਸੇ ਨੇ ਲਿਖਿਆ, ਜੇ ਮੈਂ ਪਿੱਛੇ ਵੀ ਇੱਕ ਮੇਰੇ ਖਿਆਲ 'ਚ ਮੈਂ 5-7 ਦਿਨ ਹੋਏ ਨੇ, ਉਦੋਂ ਵੀ ਇੱਦਾਂ ਦਾ ਇੱਕ ਪੋਸਟਰ ਲੱਗਾ ਸੀਗਾ ਅਤੇ ਉਹ ਪੋਸਟਰ 'ਤੇ ਕੁਦਰਤੀ ਮੇਰਾ ਤੁਹਾਡੇ ਨਾਲ ਮੇਲ ਹੋ ਗਿਆ ਸੀਗਾ ਅਤੇ ਉਸ ਪੋਸਟਰ 'ਤੇ ਵੀ ਮੈਂ ਗੱਲ ਕੀਤੀ ਸੀ। ਅੱਜ ਫਿਰ ਇਸ ਪੋਸਟਰ 'ਤੇ ਮੈਂ ਗੱਲ ਕਰਦਾ ਹਾਂ ਕਿ ਜਿਹੜਾ ਵੀ ਮੇਰਾ ਵੀਰ, ਜਿਹੜਾ ਵੀ ਸਮੇਂ ਸਮੇਂ 'ਤੇ, ਕਿਉਂਕਿ ਜਿਮਨੀ ਚੋਣ ਚੱਲ ਰਹੀ ਜਲੰਧਰ ਦੇ ਵਿੱਚ, ਤਾਂ ਜਿਹੜਾ ਕੋਈ ਸੱਚਾ ਸੁੱਚਾ ਸਮਾਜ ਸੇਵਕ ਹੋਊਗਾ, ਕਿਉਂਕਿ ਮੈਂ ਤਾਂ ਉਹਨੂੰ ਸਮਾਜ ਸੇਵਕ ਕਹੂੰਗਾ ਕਿ ਜਿਹੜਾ ਸੱਚਾਈ ਪਬਲਿਕ ਦੇ ਸਾਹਮਣੇ ਲਿਆ ਰਿਹਾ, ਲੋਕਾਂ ਸਾਹਮਣੇ ਸੱਚਾਈ ਲਿਆ ਰਿਹਾ ਕਿ ਕਾਂਗਰਸ ਕੀ ਚੀਜ਼ ਸੀ, ਤਾਂ ਕੀ ਇਹਦਾ ਚਿਹਰਾ ਕਾਂਗਰਸ ਦਾ, ਉਹ ਕਾਂਗਰਸ ਦਾ ਚਿਹਰਾ ਬੇਨਕਾਬ ਕਰਨ ਲਈ ਜਿਹੜਾ ਸੱਚਾ ਸੁੱਚਾ ਸਮਾਜ ਸੇਵਕ ਹੈ, ਮੈਂ ਤਾਂ ਉਹਨੂੰ ਦੁਆਵਾਂ ਦਊਂਗਾ, ਅਸੀਸਾਂ ਦਊਂਗਾ ਕਿ ਮਹਾਰਾਜ ਉਹਦੀ ਲੰਬੀ ਉਮਰ ਕਰੇ, ਉਹਨੂੰ ਤਰੱਕੀਆਂ ਵੱਲ ਲੈ ਕੇ ਜਾਵੇ। ਜਿਹੜਾ ਬੰਦਾ ਇਹ ਪੋਸਟਰ ਇੱਦਾਂ ਦੇ ਵਾਰ ਵਾਰ ਜਲੰਧਰ ਜ਼ਿਲ੍ਹੇ ਦੇ ਵਿੱਚ ਲਾ ਰਿਹਾ, ਖਾਸ ਕਰਕੇ ਜਿੱਥੇ ਸਾਡਾ ਦਲਿਤ ਸਮਾਜ ਵੱਸਦਾ, ਜਿੱਥੇ ਸਾਡੀ ਇੰਡਸਟਰੀ ਸਪੋਰਟਸ ਦੀ ਇੰਡਸਟਰੀ ਵੱਸਦੀ ਹੈ, ਉੱਥੇ ਖਾਸ ਕਰਕੇ ਪੋਸਟਰ ਲਾਏ ਜਾ ਰਹੇ ਨੇ ਅਤੇ ਲੋਕਾਂ ਸਾਹਮਣੇ ਸੱਚ ਲਿਆਇਆ ਜਾ ਰਿਹਾ। ਸਾਡੇ ਪੰਜਾਬ ਦੇ ਵੋਟਰਾਂ ਸਾਹਮਣੇ, ਜਲੰਧਰ ਸ਼ਹਿਰ ਦੇ ਵੋਟਰਾਂ ਸਾਹਮਣੇ ਸੱਚ ਲਿਆਂਦਾ, ਉਸ ਬੰਦੇ ਨੂੰ ਮਾਰੇ ਤਰੱਕੀ ਬਖਸ਼ੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਉਹਨੂੰ ਦੇਰ ਔਕਤਾ ਬਖਸ਼ੇ, ਜਿਹੜਾ ਬੰਦਾ ਇਹ ਇੱਦਾਂ ਦੇ ਪੋਸਟਰ ਲਾ ਰਿਹਾ ਤੁਹਾਡੇ ਇਸ ਚੌਂਕ ਦੇ ਵਿੱਚ। ਇਹ ਤਾਂ ਜਿਹੜਾ ਲਿਖਿਆ ਗਿਆ, ਸਹਿਮਤ ਹੋ ਇਸ ਚੀਜ਼ ਤੋਂ? ਹਾਂਜੀ ਬਿਲਕੁਲ ਸਹਿਮਤ ਹੈ ਜੀ। ਕਿਉਂ ਐਂ ਕਿਉਂ ਲੱਗਦਾ, ਸਹਿਮਤ ਕਿਉਂ ਹੈ? ਦੱਸੋ ਜੀ, ਹੁਣ ਇੰਨੇ ਸਾਲ ਹੋ ਗਏ ਸਾਨੂੰ ਵੀ, ਸਾਡੀ ਉਮਰ ਤਾਂ ਹਾਲੇ ਕੁਛ ਵੀ ਨਹੀਂ ਹੈ, ਜੋ ਸਾਡੇ ਪਿੱਛੇ ਜੋ ਵੱਡੇ ਸੀਗੇ ਇਹ ਚੀਜ਼ਾਂ ਉਹਨਾਂ ਨੇ ਦੇਖੀਆਂ ਹੋਈਆਂ, ਜਦੋਂ ਅਸੀਂ ਬਜ਼ੁਰਗਾਂ 'ਚ ਬੈਠਦੇ, ਜਦੋਂ ਸਾਨੂੰ ਗੱਲਾਂ ਕਰਦੇ ਆ, ਸਾਨੂੰ ਤਾਂ ਕੋਈ ਇਸ ਚੀਜ਼ ਦੇ ਬਾਰੇ ਨਹੀਂ ਪਤਾ, ਜਦੋਂ ਅਸੀਂ ਗੱਲਾਂ ਸੁਣਦੇ ਇਸ ਚੀਜ਼ ਕਰਦੇ ਕਿ ਵਿਤਵਾਰਾ ਸਾਡੇ ਨਾਲ ਕਿਉਂ ਕੀਤਾ ਜਾਂਦਾ, ਪਰ ਜੋ ਵੀ ਜੋ ਲਿਖਿਆ ਬਿਲਕੁਲ ਸਹੀ ਲਿਖਿਆ। ਤੁਹਾਨੂੰ ਲੱਗਦਾ ਵੀ ਕਾਂਗਰਸ ਜਿਹੜੀ ਹੈ ਦਲਿਤ ਵਿਰੋਧੀ ਹੈ, ਇਸ ਤਰ੍ਹਾਂ ਮੰਨਦੇ ਹੋ? ਹਾਂਜੀ ਦਲਿਤ ਵਿਰੋਧੀ ਹੈ ਜੀ, ਬਿਲਕੁਲ ਹੈ। ਉਹਨਾਂ ਨੂੰ ਵਰਤਿਆ ਜਾਂਦਾ ਜਦੋਂ ਵੋਟਾਂ ਲੈਣੀਆਂ, ਜੇ ਆਹ ਚੀਜ਼ਾਂ ਕੁਛ ਕਰਨੀਆਂ, ਉਦੋਂ ਦਲਿਤ ਪਰਿਵਾਰ ਨੂੰ ਇਕੱਠਾ ਕਰ ਲੈਂਦੇ, ਜਦੋਂ ਇਹਨਾਂ ਨੂੰ ਸੀਟਾਂ ਮਿਲ ਜਾਂਦੀਆਂ, ਵੱਡਾ ਰੁਤਬਾ ਮਿਲ ਜਾਂਦਾ, ਉਦੋਂ ਦਲਿਤ ਦੀਆਂ ਬੇਇੱਜ਼ਤੀਆਂ ਕਰਦੇ ਆ, ਉਦੋਂ ਦਲਿਤ ਕਿੱਥੇ ਜਾਂਦੇ ਆ।
इस तरह इस पोस्टर से लिखा गया कि डॉक्टर भीम राव अंबेडकर जो आए थे तो उन्होंने कालिया झंडा झंडिया जो मास्टर गुरबंत सिंह वालों दिखाई गई इस तरह होया बई पढ़िया कर सुने जी। हाँ जी असं यह सुने कि यह चीज़ा हो चुकी ने। हाँ जी जे डॉक्टर ये जे अंबेडकर साहब सके इन्हों का जो रुतबा से कोई इन्हों को कुछ नहीं कर सकता उन्होंने वर्गा है ना तक कोई जमया वा तो ना कोई जम सकता जो अंबेडकर जी से जो कर गए ना देश लिए ये कोई होर नहीं कर लेकिन अच्छी कांग्रेस कह रही है कहते असं तो दलित हितेशी हाँ तो तुम्हें क्यों लगता भी दलित विरोधी है वह कहते अस दलित हितेशी हाँ नहीं जी वो तो फिर दलित काम बोध किया नहीं की किया वा दसो ये वोटा लैन वास्ते तो बहुत कुछ कर लेंगे उदों तो बहुत व्डिया व्डिया गल् होंगे इन्ह दियाँ पर कहना मतलब ये है कि जो सियाने कहते हैं वो सच है ठीक है ना उन्होंने दुन अपना उम्र हंटाई और चीज़ा वो देख चुके है इस करके जो चीज़ा वा असी सुनते हैं बजुर्ग बैठ के वो चीज़ा जो जो साढ़े सामने आदि सानू दुख लगता है कि ये चीज़ा हो चुकी ने। हाँ जी ਤੁਹਾਨੂੰ ਕੀ ਲੱਗਦਾ ਬਾਈ ਜੀ ਜਿਹੜਾ ਇਹ ਪੋਸਟਰ ਲੱਗਿਆ ਬਹੁਤ ਵਧੀਆ ਲੱਗਾ ਜੀ ਮੇਰਾ ਸਹੀ ਲੱਗਾ ਹਾਂਜੀ ਇਹ ਸੱਚਾਈ ਲੱਗਦੀ ਹੈ ਆਪਕੋ ਸੱਚਾਈ ਲੱਗਦੀ ਹੈ ਹਾਂ ਤੇ ਕੀ ਲੱਗਦਾ ਕਿ ਕਾਂਗਰਸ ਦਲਿਤ ਵਿਰੋਧੀ ਲੱਗਦੀ ਹੈ ਤੁਹਾਨੂੰ ਇਸ ਤਰ੍ਹਾਂ ਕਿਉਂ ਲੱਗਦਾ ਮੈਨੂੰ ਲੱਗਦਾ ਹੀ ਹੈ ਬਾਈ ਕਾਂਗਰਸ ਆਪਣੇ ਆਪਣੇ ਕੰਮ ਲਾ ਕਰਦੇ ਸਾਰੇ ਬੰਦੇ ਆਪਣੇ ਆਪਣੇ ਭਾਸ਼ਣ ਕਰਦੇ ਆ ਇਹ ਹੋਏਗਾ ਉਹ ਹੋਏਗਾ ਕੁਛ ਨਹੀਂ ਹੁੰਦਾ ਆ ਸੜਕਾਂ ਦੇਖ ਲਓ ਕਿੰਨੇ ਦੇ ਰੋਡ ਟੁੱਟੀਆਂ ਪਈਆਂ ਲੁੱਟ ਧੂਰ ਮਿੱਟੀ ਖਾਈ ਜਾਂਦੇ ਆ ਅਸੀਂ ਸਾਰੇ ਪਬਲਿਕ ਲਗਾਤਾਰ ਲੋਕਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ ਕਿ ਆਖਰ ਲੋਕ ਕੀ ਇਸ ਪੋਸਟਰ ਦੇ ਨਾਲ ਸਹਿਮਤ ਹੈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਜੀ ਜਿਸ ਤਰ੍ਹਾਂ ਪੋਸਟਰ ਲੱਗਿਆ ਤਾਂ ਪਹਿਲਾਂ ਵੀ ਇੱਕ ਪੋਸਟਰ ਲੱਗਿਆ ਸੀ ਇਸੇ ਤਰ੍ਹਾਂ ਦਾ ਉਹਦੇ 'ਤੇ ਵੀ ਲਿਖਿਆ ਗਿਆ ਸੀ ਕਿ ਕਾਂਗਰਸ ਦਲਿਤ ਵਿਰੋਧੀ ਹੈ ਅੱਜ ਫਿਰ ਲਿਖਿਆ ਗਿਆ ਕਿ ਕਾਲੀਆਂ ਝੰਡੀਆਂ ਜਿਸ ਤਰ੍ਹਾਂ ਇਹਦੇ ਵਿੱਚ ਜ਼ਿਕਰ ਕੀਤਾ ਗਿਆ ਪੋਸਟਰ ਦੇ ਵਿੱਚ ਕਿ ਮਾਸਟਰ ਗੁਰਬੰਤ ਸਿੰਘ ਨੇ ਜਿਹੜੇ ਦਲਿਤਾਂ ਦੇ ਪੈਗੰਬਰ ਮੰਨੇ ਜਾਂਦੇ ਹੈ ਡਾਕਟਰ ਭੀਮ ਰਾਓ ਅੰਬੇਡਕਰ ਉਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਈਆਂ ਇਸ ਤਰ੍ਹਾਂ ਹੋਇਆ ਸੀ ਬਾਈ ਨਹੀਂ ਕਾਲੀ ਝੰਡੀਆਂ ਮਤਲਬ ਕਹਿੰਦੇ ਆ ਦਿਖਾਈਆਂ ਸੀ ਠੀਕ ਹੈ ਨਾ ਉਹ ਇਹ ਤਾਂ ਮਤਲਬ ਨਹੀਂ ਦਿਖਾਉਣੀਆਂ ਚਾਹੀਦੀਆਂ ਡਾਕਟਰ ਮੇਕਾ ਜੀ ਨੇ ਸਾਨੂੰ ਸਭ ਕੁਛ ਜੀਵਨ ਬਾਰੇ ਸਾਨੂੰ ਉੱਠਣਾ ਬੈਠਣਾ ਸਿਖਾਇਆ ਇਸ ਕਰਕੇ ਮੈਂ ਇਸ ਗੱਲ ਨੂੰ ਰੋਜ਼ ਨਿੰਦਾ ਕਰਦਾ ਹਾਂ ਅਤੇ ਬਾਈ ਲੱਗਦਾ ਵੀ ਹੁਣ ਲੋਕ ਸਭਾ ਚੋਣਾਂ ਵੀ ਹੈਗੀਆਂ ਤੁਹਾਡੇ ਜਲੰਧਰ ਦੇ ਵਿੱਚ ਤਾਂ ਫਿਰ ਇਸ ਤਰ੍ਹਾਂ ਹੁੰਦਾ ਕਿ ਅੱਜ ਸਿਆਸੀ ਪਾਰਟੀਆਂ ਆਪਣੀ ਲਾਹੇ ਦੇ ਲਈ ਦਲਿਤ ਸਮਾਜ ਨੂੰ ਵਰਤਦੀਆਂ ਅਤੇ ਉਹਨਾਂ ਦੇ ਖਿਲਾਫਤ ਫਿਰ ਉਹ ਕਰਦੀਆਂ ਇਸ ਤਰ੍ਹਾਂ ਭਾਜੀ ਉਹ ਤਾਂ ਨੈਚੁਰਲੀ ਵਰਤਦੀਆਂ ਕਿ ਤੁਹਾਨੂੰ ਵੀ ਪਤਾ ਹੀ ਇਸ ਬਾਰੇ ਸੋ ਲਗਾਤਾਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਇਸ ਪੋਸਟਰ ਨੂੰ ਕਿਸ ਤਰ੍ਹਾਂ ਦੇਖਦੇ ਨੇ ਸਤਿ ਸ਼੍ਰੀ ਅਕਾਲ ਭਾਈ ਜੀ ਸਤਿ ਸ਼੍ਰੀ ਅਕਾਲ ਜੀ ਭਾਈ ਜੀ ਜਿਸ ਤਰ੍ਹਾਂ ਇਹ ਪੋਸਟਰ ਲੱਗਿਆ ਪਹਿਲਾਂ ਵੀ ਕੁਝ ਦਿਨ ਪਹਿਲਾਂ ਇੱਕ ਪੋਸਟਰ ਲੱਗਿਆ ਸੀਗਾ ਅੱਜ ਫਿਰ ਇੱਕ ਪੋਸਟਰ ਲੱਗਿਆ ਹੈ ਇਹਦੇ ਜਿਹੜਾ ਲਿਖਿਆ ਗਿਆ ਕਿ ਦਲਿਤਾਂ ਦਾ ਅਪਮਾਨ ਕਰਨ ਵਾਲੀ ਕਾਂਗਰਸ ਦਲਿਤ ਵਿਰੋਧੀ ਕਾਂਗਰਸ ਇਹਨਾਂ ਗੱਲਾਂ ਤੋਂ ਸਹਿਮਤ ਹੋ ਤੁਸੀਂ ਇਹ ਦਲਿਤ ਵਿਰੋਧੀ ਤਾਂ ਸੀਗੀ ਹੈ ਇਹ ਸ਼ੁਰੂ ਤੋਂ ਹੀ ਦਲਿਤ ਵਿਰੋਧੀ ਸੀ ਪਰ ਇਹ ਲੋਕਾਂ ਨੂੰ ਸਮਝ ਨਹੀਂ ਸੀ ਆਉਂਦੀ ਸਾਡੇ ਜਿਹੜੇ ਲੋਕ ਨਾ ਭੋਲੇ ਭਾਲੇ ਪਾਉਂਦਾ ਇਹ ਫਾਇਦਾ ਉਠਾਉਂਦੀ ਸੀ ਪਰ ਹੁਣ ਇਹ ਹੈ ਕਿ ਹੁਣ ਲੋਕਾਂ ਨੂੰ ਸਮਝ ਆ ਗਈ ਹੈ ਅਤੇ ਰਹਿੰਦੀ ਖੁੰਦੀ ਕਸਰ ਜਿਹੜੀ ਹੈ ਇਹ ਆਮ ਆਦਮੀ ਪਾਰਟੀ ਨੇ ਇਹਨਾਂ ਦੀ ਪੂਰੀ ਕਰਤੀ ਹੈ ਲੋਕਾਂ ਦੇ ਅੰਦਰ ਜਾਗਰੂਕਤਾ ਭਰੀ ਆ ਵੀ ਲੋਕਾਂ ਨੂੰ ਜਾਗਰੂਕ ਕੀਤਾ ਆ ਔਰ ਇਹਨਾਂ ਦਾ ਜਿਹੜਾ ਪਰਦਾ ਫਾਸ਼ ਕੀਤਾ ਆ ਲੋਕਾਂ ਦੇ ਸਾਹਮਣੇ ਜਿਸ ਤਰ੍ਹਾਂ ਇਸ ਬੋਰਡ ਦੇ ਉੱਤੇ ਕੈਪਸ਼ਨ ਲਿਖੀ ਗਈ ਹੈ ਕਿ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ ਸੀ ਮਾਸਟਰ ਗੁਰਬੰਤ ਸਿੰਘ ਜਿਹੜੇ ਮਹਿਰੂਮ ਸੰਸਦ ਚੌਧਰੀ ਸੰਤੋਖ ਸਿੰਘ ਦੇ ਫਾਦਰ ਸੀ ਉਹ ਤਾਂ ਇਸ ਤਰ੍ਹਾਂ ਦਾ ਇਤਿਹਾਸ ਹੋਇਆ ਸੀ ਬਾਈ ਜੀ ਇਹ ਇਤਿਹਾਸ ਤਾਂ ਇਹ ਗੱਲ ਇਹ ਉਦੋਂ ਵੀ ਇਸ ਗੱਲ ਦੀ ਬੜੀ ਇਹ ਨਿਖੇਧੀ ਹੋਈ ਸੀਗੀ ਅਤੇ ਇਹ ਜਿਵੇਂ ਕਿਵੇਂ ਲਾ ਲਓ ਇਹ ਕੁਛ ਸਮੇਂ ਬਾਅਦ ਇਸ ਇਹਨਾਂ ਗੱਲਾਂ ਨੂੰ ਇਹ ਆਪ ਹੀ ਦਬਾਉਂਦੇ ਰਹਿੰਦੇ ਆ ਪਰ ਇਹ ਵੀ ਇਹ ਇਹ ਮਤਲਬ ਸਮਾਂ ਆਉਣ 'ਤੇ ਤੁਸੀਂ ਅੱਜ ਦੀ ਕਾਂਗਰਸ ਦੇਖੋ ਅੱਜ ਦੀ ਕਾਂਗਰਸ ਦੇ ਜਿੱਦਾਂ ਇਹ ਆਪੋ 'ਚ ਲੜਾਈ ਝਗੜੇ ਕਰ ਰਹੇ ਨੇ ਠੀਕ ਹੈ ਨਹੀਂ ਸਿਆਣਿਆਂ ਨੇ ਇੱਕ ਗੱਲ ਕਹੀ ਹੈ ਸਿਆਣਿਆਂ ਨੇ ਇੱਕ ਗੱਲ ਕਹੀ ਹੈ ਸੌ ਸਿਆਣਾ ਇੱਕੋ ਹੀ ਮੱਤ ਅਤੇ ਮੂਰਖਾਂ ਦੀ ਮੱਤ ਵੱਖੋ ਵੱਖ ਇਹ ਜਮਾਤ ਹੀ ਮੂਰਖਾਂ ਦੀ ਹੈ ਕਾਂਗਰਸ ਜਮਾਤ ਜਿਹੜੀ ਹੈ ਬੰਤਾ ਸਿੰਘ ਤੇ ਡਾਕਟਰ ਭੀਮ ਰਾਓ ਅੰਬੇਡਕਰ ਜੇ ਆਪਸੀ ਸਬੰਧਾਂ ਦੀ ਗੱਲ ਕਰੀਏ ਤਾਂ ਕਿਹੋ ਜਿਹੇ ਸਬੰਧ ਸੀ ਇਹਨਾਂ ਦੇਖੋ ਵਿਰੋਧ ਕਰਦੇ ਰਹੇ ਮਾਸਟਰ ਗੁਰਬੰਤਾ ਸਿੰਘ ਇਹਨਾਂ ਦਾ ਬਿਲਕੁਲ ਕਰਦੇ ਰਹੇ ਆ ਬਿਲਕੁਲ ਕਰਦੇ ਰਹੇ ਆ ਅਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਕਿਉਂਕਿ ਜਿਹੜਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਤਾਂ ਜਿਹੜਾ ਦਲਿਤ ਸਮਾਜ ਆਪਣਾ ਪੈਗੰਬਰ ਮੰਨਦਾ ਅਤੇ ਉੱਥੇ ਹੀ ਮਾਸਟਰ ਗੁਰਬੰਤ ਸਿੰਘ ਤਾਂ ਉਹ ਸਿਆਸੀ ਪਾਰਟੀਆਂ ਦੇ ਨਾਲ ਸੰਬੰਧਿਤ ਸੀਗੇ ਉਹਨਾਂ ਦੇ ਆਪ ਵੀ ਉਹ ਲੀਡਰ ਰਹੇ ਨੇ ਉਹਨਾਂ ਦੇ ਸਪੁੱਤਰ ਵੀ ਲੀਡਰ ਰਹੇ ਨੇ ਤਾਂ ਫਿਰ ਇਹਨੂੰ ਕਿਸ ਤਰ੍ਹਾਂ ਦੇਖਦੇ ਇਹ ਦੇਖੋ ਜੀ ਇਹਨਾਂ ਨੇ ਆਪਣੀ ਮਾਨਸਿਕਤਾ ਤਾਂ ਉਦੋਂ ਹੀ ਦਿਖਾ ਦਿੱਤੀ ਸੀ
तो उ परिवार ने जोड़े अज इतने सियासत कर रहे हैं। तो ये जी इन मानसिकता सी वैसे तो उदों ही क्लीयर सगा, पर हूँ लोग जागरूक हो गए हैं, हूँ आने वाले समय के इन्हों सारी चीज़ दसनगे। लोग सभा चोणा भी ये चीज़ जलंधर के इस बार तो लगता है भी लोग सभा चोणा पर इन्ना पोस्टर का प्रभाव पवेगा। बिल्कुल होएगा प्रभाव, बिल्कुल होएगा, क्योंकि ये उही परिवार ने कांग्रेस के जिन्होंने बाबा साहब अंबेडकर का विरोध किया, उही परिवार ने हूँ लोगों ने इस गल की समझ है, ये मतलब बहुत वड्डी लीड के नाल हरणगे लोग। लगातार लोगों ने गलबात कर रहे हैं कि आखिर इस पोस्टर किस तरह देखते हैं, कि इसते लगे पोस्टर के नाल लोग सहमत हैं या नहीं। मेरे नाल एक यूथ नौजवान मौजूद है, गलबात करते। सत श्री अकाल वीरे। सत श्री अकाल जी। बई जिस तरह इस बोर्ड के उत्ते लिखा गया है कि दलितों का अपमान करन वाली कांग्रेस दलित विरोधी कांग्रेस, इन्होंने गलों तो सहमत हो भाई जी? हाँ जी, हाँ जी, बिल्कुल सच है जी, इन्हों सहमत हाँ मैं। ये शुरू तो धक्का करते आए ने यूथ नाल भी, कोलजा इन्होंने वजीफे मार ले ने कांग्रेस ने, हर सरकार जिवें मतलब ये सरकार मतलब सारी सरकारां नालों माड़ी रही है ये सरकार, तो आम आदमी पार्टी बहुत वधिया हुण सानू वजीफे भी टाइम सिर आ रहे ने, सारा कोई सानू वधिया मिलदा पिया इन्हां वल्लों। जेकर भाई जी डॉक्टर भीमराव अंबेडकर जी की गल करिए, तो दूजे पासे इहदे ते जिस तरह लिखा गया है कि मास्टर गुरबंता सिंह ने उन्हां नूं कालियां झंडियां दिखाइयां सी, तां फिर इहदा इह किन्ना कु जायज़ मानदे हो जी? इह सच है जी, इह बिल्कुल जायज़ है जी, गल जायज़ है। तो फिर इस गल की करदे हो, निखेधी करदे हो? हाँ जी जी, करते हैं जी। तो की सोचते हो डॉक्टर भीमराव अंबेडकर इस तरह जिहड़ियां कि झंडियां दिखाणियां जायज़ हैगियां? नहीं जी, जायज़ नहीं हैगियां। जे डॉक्टर अमीर राव अंबेडकर सीगे जेडे, वो बहुत वधिया मतलब इंसान सीगे, मतलब यूथ नू सारे नू मतलब प्यार च लैके रखते सीगे, ते जेडी कांग्रेस है मतलब जुत्ती थले रखने वाली गल करती है, हरेक मतलब यूथ नू हो गया कॉलेजां दे स्टूडेंटां दे बच्चियां नू सारे नू ही, ते ए सरकार ना आवे ते बहुत वधिया होगा। ते इस बार जेड़ा इलेक्शन हैगे आ उसे डॉक्टर गुरबंता सिंह दे परिवार चो इस बार फिर कांग्रेस ने टिकट दिती है, ते हुण इलेक्शन भी हैगे जलंधर लोक सभा चोणां, तां लगदा है इस चीज़ का प्रभाव पवेगा उस ते? हाँ जी, हाँ जी जी, ऐतकी ये नहीं आऊगी सरकार, ये सरकार नहीं आऊगी ऐतकी, बहुत भारी लीड नाल हारूगी ये सरकार।